ਮੈਂ ਤੁਹਾਨੂੰ ਬੇਨਤੀ ਕਰਾਂਗਾ ਜਿਹੜੀਆਂ ਮਾਵਾਂ ਤੇ ਵੀਰ ਜਿਹੜੇ ਆਲੇ ਦੁਆਲੇ ਖੜੇ ਨੇ ਜੇ ਤੁਸੀਂ ਸਮਝ ਗਏ ਹੋ ਕਿ ਕੱਲ ਨੂੰ ਤੁਹਾਡੇ ਘਰਾਂ ਦੇ ਵਿੱਚ ਇੰਡੀਆ 'ਚ ਆਪਾਂ ਵਿਹੜਾ ਕਹਿ ਦਿੰਦੇ ਹਾਂ ਇੱਥੇ ਆਪਾਂ ਲਿਵਿੰਗ ਰੂਮ ਅਤੇ ਫੈਮਿਲੀ ਰੂਮ ਜਾਂ ਬੈਕ ਯਾਰਡ ਅਤੇ ਫਰੰਟ ਯਾਰਡ ਦੇ ਵਿੱਚ ਅਗਰ ਤੁਸੀਂ ਸਮਝਦੇ ਹੋ ਬਾਬਾ ਜਗਜੀਤ ਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੇ ਸਰੂਪ ਤੁਹਾਡੇ ਬੱਚੇ ਬਣ ਕੇ ਸਿੱਖੀ ਸਰੂਪ ਦੇ ਵਿੱਚ ਬਾਣੇ ਦੇ ਵਿੱਚ ਤੁਹਾਡੇ ਘਰਾਂ ਵਿੱਚ ਖੇਡਣ ਅਤੇ ਫਿਰ ਗੁਰੂ ਪਿਆਰ ਤੁਹਾਡਾ ਅੱਜ ਦਾ ਵਿਸਾਖੀ ਮਨਾਉਣਾ ਸਫਲ ਹੋਵੇਗਾ ਜੇ ਇਕੱਲੇ ਭਟੂਰੇ ਖਾ ਕੇ ਅਤੇ ਆਈਸਕ੍ਰੀਮ ਛਾ ਕੇ ਘਰਾਂ ਨੂੰ ਚਲੇ ਜਾਣਾ ਹੈ ਪਕੌੜਿਆਂ ਦੀਆਂ ਗੱਲਾਂ ਕਰਦੇ ਰਹਿਣਾ ਬਾਅਦ 'ਚ ਫਿਰ ਕੋਈ ਬੜਾ ਮੈਸੇਜ ਕਨਵੇ ਨਹੀਂ ਹੋਣਾ ਇਹ ਨਗਰ ਕੀਰਤਨਾਂ 'ਤੇ ਇੰਨੀ ਮਾਇਆ ਖਰਚ ਕੀਤੀ ਹੋਈ 35-35, 40-40 ਹਜ਼ਾਰ ਡਾਲਰ ਅਤੇ ਰੁਪਈਆਂ ਦਾ ਤੁਸੀਂ ਆਪ ਹਿਸਾਬ ਲਾ ਦਿਓ ਕਿਉਂਕਿ ਇੰਡੀਆ ਤੋਂ ਤੁਹਾਨੂੰ ਭੇਜਣੇ ਪੈਂਦੇ ਨੇ ਅਤੇ ਇੰਨੀ ਮਾਇਆ ਜਿਹੜੀ ਆਪਾਂ ਹਰ ਸਾਲ ਇਹ ਜਿਹੜੀ ਸਮਰਪਿਤ ਹੋ ਕੇ ਨਗਰ ਕੀਰਤਨ ਨੂੰ ਕਰਦੇ ਹਾਂ ਇਹ ਗੁਰੂ ਪਿਆਰੇ ਇਹ ਸਾਡੇ ਆਉਣ ਵਾਲੇ ਆਹ ਜਿਹੜੇ ਛੋਟੇ ਛੋਟੇ ਬੱਚੇ ਬੈਠੇ ਆ ਇਹਨਾਂ ਲਈ ਯਾਰ ਇਹ ਅੱਜ ਬਾਣੇ ਵਿੱਚ ਦੇਖਣਗੇ ਦਾਸ ਮੈਂ ਆਪ ਛੋਟਾ ਜਿਹਾ ਸੀਗਾ 74 ਦੇ ਵਿੱਚ ਮੇਰੇ ਪਿਤਾ ਜੀ ਮੈਨੂੰ ਸਾਬੋ ਕੀ ਤਲਵੰਡੀ ਲੈ ਕੇ ਗਏ ਸੀ ਅਤੇ ਉੱਥੇ ਸਟੇਜ ਦੇ ਉੱਪਰ ਚੰਗੀਆਂ ਨੇ ਗੱਤਕਾ ਖੇਡਿਆ ਅਤੇ ਮੈਨੂੰ ਅੱਜ ਵੀ ਉਹ ਨਕਸ਼ਾ ਅੱਜ ਵੀ ਸੀਨ ਚੇਤੇ ਆ ਉਹ ਸਤਿਗੁਰਾਂ ਨੇ ਬਖਸ਼ਿਸ਼ ਦਾਸ 'ਤੇ ਕੀਤੀ ਸੀ ਦਾਸ ਦੇ ਭਜੰਗੀਆਂ 'ਤੇ ਕੀਤੀ ਅਤੇ ਅੱਗੇ ਜਿਹੜੀਆਂ ਫੌਜਾਂ ਸਤਿਗੁਰਾਂ ਨੇ ਸਾਡੇ ਅੱਗੇ ਇਹ ਜਿਹੜੀਆਂ ਸਾਜੀਆਂ ਨੇ ਇਹ ਕਲਗੀਆਂ ਵਾਲੇ ਦੀ ਮਿਹਰ ਆ ਇਹ ਮਤ ਕੋਈ ਸੋਚਿਓ ਕੋਈ ਦਾਸ ਵਰਗਾ ਮੇਰੇ ਵਰਗਾ ਕੋਈ ਸੇਵਾ ਲਵਾਉਂਦਾ ਨਹੀਂ ਮੈਂ ਫਖਰ ਕਰਦਾ ਆਪਣੇ ਗੁਰੂ 'ਤੇ ਜਿਹਨੇ ਸਾਨੂੰ ਕਾਬਲ ਸਮਝਿਆ ਇਹ ਸੇਵਾ ਦੇ ਨਹੀਂ ਤਾਂ ਗੁਰੂ ਪਿਆਰਿਓ ਧਰਤੀ 'ਤੇ ਰਾਜੇ ਇੰਨੇ ਹੋ ਕੇ ਮਰ ਗਏ ਇੱਕ ਕਦਮ ਧਰੋ ਇੱਕ ਰਾਜੇ ਦੇ ਸਿਰ 'ਤੇ ਅਤੇ ਦੂਜਾ ਦੂਜੇ ਦੇ ਕਿਸੇ ਨੂੰ ਕੋਈ ਨਹੀਂ ਜਾਣਦਾ ਪਰ ਆਹ ਦੇਖੋ ਆਪਣੇ ਕੋਲ ਸ਼ਹੀਦਾਂ ਸਿੰਘਾਂ ਦਾ ਫਲੋਟ ਲੱਗਿਆ ਉਹਦੇ ਉੱਤੇ ਜਾ ਕੇ ਦੇਖੋ ਜਿਹੜੇ ਸਾਡੇ ਲਈ ਜਾਨਾਂ ਵਾਰ ਗਏ ਆਪਾਂ ਵਾਰ ਗਏ ਉਹਨਾਂ ਨੂੰ ਘਰ ਘਰ ਵਿੱਚ ਚੇਤੇ ਕੀਤਾ ਜਾਂਦਾ ਦੇਸਾਂ ਪ੍ਰਦੇਸਾਂ ਵਿੱਚ ਚੇਤੇ ਕੀਤਾ ਜਾਂਦਾ ਨਹੀਂ ਤਾਂ ਕਈ ਵਾਰੀ ਆਪਾਂ ਕਿਸੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਨਾ ਭੁੱਲ ਜਾਂਦੇ ਹਾਂ ਕਈਆਂ ਨੂੰ ਜਾ ਕੇ ਪਛਾਣਦੇ ਨਹੀਂ ਪਰ ਇਹ ਗੁਰੂ ਦੇ ਨਾਲ ਜਿਹੜੇ ਕੌਮ ਲਈ ਖੂਨ ਡੋਲ ਗਏ ਉਹਨਾਂ ਨੂੰ ਆਪਾਂ ਹਮੇਸ਼ਾ ਯਾਦ ਕਰਨਾ ਮੈਨੂੰ ਕੱਲ ਕੀ ਧਰੇ ਦੇ